ਸਤਿ ਸ਼੍ਰੀ ਅਕਾਲ ਜੀ, ਗੁੱਡ ਮੋਰਨਿੰਗ। ਚਲੋ ਅੱਜ ਤੁਹਾਨੂੰ ਸਵੇਰੇ ਸਵੇਰੇ ਇਸ ਠੰਡ ਦੇ ਵਿੱਚ ਆਪਣੇ ਸੀਲਰੀ ਪਿੱਟ ਦੀ, ਯਾਨੀ ਕਿ ਜਿਹੜਾ ਪਿੱਟ ਅਸੀਂ ਗੋਬਰ ਨੂੰ ਸਟੋਰ ਕਰਨ ਵਾਸਤੇ ਬਣਾਇਆ ਸੀ, ਉਹਦੀ ਸੈਰ ਕਰਾਉਂਦੇ ਹਾਂ। ਇਹ ਜਿਹੜਾ ਪਿੱਟ ਹੈ, ਇਹਦੀ ਪੁਟਾਈ ਦੀ ਵੀਡੀਓ ਵੀ ਮੈਂ ਪਹਿਲਾਂ ਚੈਨਲ ਦੇ ਉੱਤੇ ਪਾਈ ਸੀ। ਜਿਹਨੇ ਉਹ ਵੀਡੀਓ ਨਹੀਂ ਦੇਖੀ, ਲਿੰਕ ਥੱਲੇ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਮੈਂ ਪਿੰਨ ਕਰ ਦਾਂਗੀ, ਉਹ ਪਲੀਜ਼ ਤੁਸੀਂ ਇੱਕ ਵਾਰੀ ਜ਼ਰੂਰ ਦੇਖ ਲਿਓ। ਇਹਨੂੰ ਅਸੀਂ ਹੁਣ ਕੰਕਰੀਟ ਦੇ ਨਾਲ ਇਹਨੂੰ ਬੰਦ ਕਰਨਾ ਸ਼ੁਰੂ ਕੀਤਾ। ਇਹਦੇ ਸਾਰੇ ਬਾਰਡਰ ਕੰਧਾਂ ਦੇ ਉੱਤੇ ਅਸੀਂ ਕੰਕਰੀਟ ਪਾਈ ਹੈ, ਤਾਂ ਕਿ ਜਿਹੜਾ ਗੋਬਰ ਦੇ ਵਿੱਚ ਪਾਣੀ ਮਿਕਸ ਹੋ ਕੇ ਆਉਂਦਾ ਹੈ, ਉਹ ਥੱਲੇ ਜ਼ਮੀਨ ਦੇ ਵਿੱਚ ਐਬਜ਼ੋਰਬ ਨਾ ਹੋਏ। ਇਹਦਾ ਸਭ ਤੋਂ ਪਹਿਲਾ ਫਾਇਦਾ ਹੋਏਗਾ ਕਿ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਉਹ ਬਿਲਕੁਲ ਸ਼ੁੱਧ ਰਹੇਗਾ। ਦੂਜਾ ਫਾਇਦਾ ਇਹਦਾ ਸਭ ਤੋਂ ਵੱਡਾ ਇਹ ਹੋਵੇਗਾ ਕਿ ਜਿਹੜਾ ਸਾਡਾ ਗੋਬਰ ਹੈ ਨਾ, ਉਹ ਪਤਲਾ ਰਹੇਗਾ, ਉਹਦੇ ਵਿੱਚ ਜਿਹੜਾ ਪਾਣੀ ਹੈ ਉਹ ਸੁੱਕੇਗਾ ਨਹੀਂ, ਅਤੇ ਜਿਹੜਾ ਗੋਬਰ ਹੈ ਉਹ ਪਾਣੀ ਦੇ ਨਾਲ ਮਿਕਸ ਹੋ ਕੇ ਬਿਲਕੁਲ ਪਤਲਾ ਰਹੇਗਾ, ਅਤੇ ਸਾਡੇ ਪੰਪ ਨੂੰ ਇਹ ਬਾਹਰ ਪੰਪ ਕਰਨਾ ਬਹੁਤ ਸੌਖਾ ਹੋ ਜਾਏਗਾ, ਅਤੇ ਟੈਂਕਰ ਦੇ ਵਿੱਚ ਲੋਡ ਕਰਨਾ ਬੜਾ ਸੌਖਾ ਹੋ ਜਾਏਗਾ। ਜੇ ਗੋਬਰ ਦੇ ਵਿਚਲਾ ਪਾਣੀ ਸੁੱਕ ਜੇ, ਤਾਂ ਗੋਬਰ ਨੂੰ ਉਠਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਏਗਾ ਪੰਪ ਵਾਸਤੇ, ਬਲਕਿ ਤੁਸੀਂ ਸਮਝ ਲਓ ਇੰਪੋਸੀਬਲ ਹੋ ਜਾਏਗਾ ਪੰਪ ਵਾਸਤੇ ਚੁੱਕਣਾ ਅਤੇ ਟੈਂਕਰ ਦੇ ਵਿੱਚ ਲੋਡ ਕਰਨਾ। ਆਹ ਜਿਹੜੀ ਸਾਹਮਣੇ ਤੁਸੀਂ ਦੀਵਾਰ ਦੇਖ ਰਹੇ ਹੋ, ਇਸ ਦੀਵਾਰ ਦੇ ਨਾਲ ਸਾਡਾ ਪੰਪ ਫਿੱਟ ਹੋਏਗਾ, ਅਤੇ ਫਿਰ ਪੰਪ ਜਿਹੜਾ ਹੈਗਾ ਸਾਰਾ ਗੋਬਰ ਚੁੱਕ ਕੇ ਉੱਪਰ ਟੈਂਕਰ ਦੇ ਵਿੱਚ ਪਾਇਆ ਕਰੇਗਾ। ਮੈਨੂੰ ਇੱਥੇ ਖਲੋਤਿਆਂ ਇੱਦਾਂ ਦੀ ਫੀਲਿੰਗ ਆ ਰਹੀ ਹੈ ਜਿੱਦਾਂ ਅਸੀਂ ਡੈਮ ਦੇ ਅੰਦਰਲੇ ਪਾਸੇ ਖੜ੍ਹੇ ਹੋਈਏ। ਇੰਨਾ ਡੂੰਘਾ ਹੈ ਅਤੇ ਬਹੁਤ ਜ਼ਿਆਦਾ ਵੱਡਾ, ਉਮੀਦ ਨਾਲੋਂ ਬਹੁਤ ਜ਼ਿਆਦਾ ਵੱਡਾ ਹੈ। ਜਿੰਨਾ ਮੈਂ ਪਹਿਲਾਂ ਵੀਡੀਓ ਦੇ ਵਿੱਚ ਪੁਟਾਈ ਦੀ ਵੀਡੀਓ ਦੇ ਵਿੱਚ ਪਾਇਆ ਸੀ ਨਾ, ਉੱਥੋਂ ਤਾਂ ਬਹੁਤ ਜ਼ਿਆਦਾ ਖੁੱਲ੍ਹਾ ਲੱਗਦਾ ਪਿਆ, ਐਸੇ ਲੱਗਦਾ ਕਿ ਪਤਾ ਨਹੀਂ ਕਿੰਨੀ ਕੁ ਨੀਚੇ ਆ ਗਿਆ ਜ਼ਮੀਨ ਤੋਂ। ਸਾਈਡ 'ਤੇ ਸਾਡਾ ਇੱਕ ਸ਼ੈੱਡ ਹੈ, ਇਸੇ ਪਿੱਟ ਦੇ ਦੂਜੀ ਸਾਈਡ 'ਤੇ ਸਾਡਾ ਦੂਸਰਾ ਸ਼ੈੱਡ ਬਣੇਗਾ। ਦੋਨਾਂ ਸ਼ੈੱਡ ਦਾ ਜਿਹੜਾ ਵੇਸਟ ਹੈ ਉਹ ਪੂਰੇ ਦਾ ਪੂਰਾ ਇਸ ਜਿਹੜਾ ਹੈਗਾ ਪਿੱਟ ਇਹਦੇ ਵਿੱਚ ਸਟੋਰ ਹੋਵੇਗਾ। ਆਹ ਤੁਸੀਂ ਦੇਖ ਰਹੇ ਹੋ ਉੱਤੇ ਸਾਡੀ ਸ਼ੈੱਡ ਦੀ ਬੈਕ ਸਾਈਡ ਹੈ, ਅਤੇ ਦੋਨੇ ਸ਼ੈੱਡ ਦਾ ਵੇਸਟ ਇਸ ਦੇ ਵਿੱਚ ਕਲੈਕਟ ਹੋਵੇਗਾ, ਅਤੇ ਫਿਰ ਅਸੀਂ ਇਹਨੂੰ ਪੰਪ ਕਰਕੇ ਖੇਤਾਂ ਦੇ ਵਿੱਚ ਪਾਵਾਂਗੇ। ਹਾਂ, ਅਸੀਂ ਇਹਦਾ ਟੈਂਕਰ ਦਾ ਫਾਇਦਾ ਇਹ ਹੋ ਜਾਏਗਾ ਕਿ ਇਹਦੇ ਵਿੱਚੋਂ ਕੱਢਣਾ ਬਹੁਤ ਸੌਖਾ ਹੈ, ਅਤੇ ਖੇਤਾਂ ਦੇ ਵਿੱਚ ਖਿਲਾਰਨਾ ਬਹੁਤ ਸੌਖਾ ਹੋ ਜਾਏਗਾ। ਫਿਰ ਅਸੀਂ ਇਹਦੇ ਵਿੱਚ ਉਹ ਲਿਆ ਕੇ ਉਹ ਬੈਕਟੀਰੀਆ ਵੀ ਪਾਵਾਂਗੇ ਜਿਹੜਾ ਇਹਨੂੰ ਖਾਦ ਛੇਤੀ ਬਣਾਉਣ ਦੇ ਵਿੱਚ ਮਦਦ ਕਰਦੇ ਨੇ। ਅਤੇ ਹੁਣ ਅਸੀਂ ਆਪਣੇ ਪਿੱਟ ਤੋਂ ਆ ਗਏ ਹਾਂ ਬਾਹਰ, ਅਤੇ ਆ ਪਿੱਛੇ ਜਿਹੜੀ ਖਾਲੀ ਜਗ੍ਹਾ ਤੁਸੀਂ ਦੇਖ ਰਹੇ ਹੋ, ਲੰਬੇ ਤੋਂ ਲੰਬਾ ਖੇਤ, ਇਸ ਆਹ ਸਾਡੇ ਲੇਬਰ ਦੇ ਕੁਆਟਰਸ ਨੇ, ਅਤੇ ਦੂਜੀ ਸਾਈਡ 'ਤੇ ਜਿਹੜਾ ਆਹ ਖਾਲੀ ਖੇਤ ਹੈ ਇਹਦੇ ਵਿੱਚ ਅਸੀਂ ਆਪਣਾ ਦੂਜਾ ਸ਼ੈੱਡ ਬਣਾਵਾਂਗੇ। ਗੋਬਰ ਦੀ ਮੈਨੇਜਮੈਂਟ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਕਿਸੇ ਵੀ ਡੇਅਰੀ ਫਾਰਮ ਦੇ ਵਿੱਚ, ਕਿਉਂਕਿ ਇੱਕ ਤਾਂ ਇਹ ਹੈ ਕਿ ਤੁਹਾਡੀ ਸਟੋਰੇਜ ਸਹੀ ਰਹਿੰਦੀ ਹੈ, ਤੁਹਾਡੀ ਜਗ੍ਹਾ ਘੱਟ ਲਵੇਗਾ ਇਹ, ਨਹੀਂ ਤਾਂ ਤੁਸੀਂ ਇੰਨੇ ਜਾਨਵਰਾਂ ਦਾ ਜਿਹੜਾ ਵੇਸਟ ਹੈ ਉਹ ਸਟੋਰ ਕਰਨਾ ਥੋੜ੍ਹਾ ਜਿਹਾ ਕਿਤੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਡੇਅਰੀ ਫਾਰਮਿੰਗ ਵਾਸਤੇ। ਦੂਜੀ ਗੱਲ, ਸਭ ਤੋਂ ਵੱਡੀ ਸਾਨੂੰ ਫਾਇਦਾ ਇਹ ਹੋਏਗਾ ਕਿ ਇਹਦੇ ਵਾਸਤੇ ਸਾਨੂੰ ਇਹਨੂੰ ਡੰਪ ਕਰਨਾ, ਇਹਨੂੰ ਖਿਲਾਰਨਾ ਬਹੁਤ ਹੀ ਜ਼ਿਆਦਾ ਸੌਖਾ ਹੋ ਜਾਏਗਾ ਖੇਤਾਂ ਦੇ ਵਿੱਚ, ਕਿਉਂਕਿ ਇਹ ਪਾਣੀ ਦੇ ਨਾਲ ਮਿਕਸ ਹੋਏਗਾ, ਟੈਂਕਰ ਦੇ ਵਿੱਚੋਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਬਾਹਰ ਨਿਕਲੇਗਾ। ਇਹੋ ਜਿਹੀ ਹੋਰ ਮਾਡਰਨ ਟੈਕਨੋਲੋਜੀ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ ਬਾਏ।